ਕਰਦੇ ਭਾਈ ਜਾਨ ਆਇਦੋਲ ਅਖਨਾਰ ਈਦ ਦੇ ਬਾਰੇ ਸੁਣੋ ਜੀ ਜਿਨੂੰ ਆਧੇ ਨਹੀਂ ਹਾਂਜੂ ਪੂਜ ਕੇ ਵਤੀ ਵਤ ਚੰਨ ਵੇਖਾਂ ਵਾਦੇ ਹਾਨ ਧਿਆਨ ਉਹ ਕੋਈ ਨਾ ਆਏ ਅੱਖੀ ਸੱਥਰ ਜਾਗਤ ਜਾ ਬਸ ਉਦਰਾ ਦੇ ਗੁਸਤਾਨ ਵਿਆਹ ਹਰ ਕੋਈ ਈਦ ਕਰੇਂਦਾ ਹੈ ਵਿਆਹ ਹਰ ਕੋਈ ਈਦ ਕਰੇਂਦਾ ਹੈ ਸਾਨੂੰ ਸਾਵਲ ਮੂਝਾਂ ਤੇਰੀਆਂ ਨੇ ਵਿਆਹ ਹਰ ਕੋਈ ਈਦ ਦੁੱਖ ਚੁਕਿਆ ਪਾ ਕੇ ਬਹਿ ਗਏ ਨੇ ਸੋ ਰੱਬ ਦੀ ਨੀਂਦ ਨਹੀਂ ਆਦੀ ਸੋ ਰੱਬ ਦੀ ਨੀਂਦ ਨਹੀਂ ਆਦੀ ਰਾਤਾਂ ਪਿਆਰ ਦੀਆਂ ਢੋਲ ਹਨੇਰੀਆਂ ਨੇ ਪਿਆਰ ਕੋਈ ਤੇਰੇ ਸਾਹਮਣੇ ਤੇਰੇ ਰੂਬਰੂ ਮੇਰੀ ਰੂਹ ਤੇਰੀ ਸਨਾ ਕਰੇ ਤੇਰੇ ਸਾਹਮਣੇ ਤੇਰੇ ਰੂਬਰੂ ਕੋਈ ਨੀਂਦ ਹੋ ਮੇਰੀ ਮੁਹਤਬਰ ਕੋਈ ਖਾਬ ਹੋ ਮੇਰਾ ਪੁਰਸਕੂਨ ਚਲੋ ਜਾ ਪਿਆ ਸ਼ੌਕ ਦਾ ਮੁੱਲ ਕੋਈ ਨਹੀਂ ਵਧੇ ਦੀ ਖੁਸ਼ੀਆਂ ਦੇ ਲਾਨੀ ਤੇ ਮਣੇ ਵਾਰਿਸ ਬੁੱਢੀਆਂ ਬਖਤ ਦੀਆਂ ਇਨਸ਼ਾਅੱਲਾ ਅੱਧ ਅਸਮਾਨ ਤੇ ਰਾਨੀ ਤੇ ਇੱਕ ਬੁੱਤ ਦੀ ਟੁਕੜੀ ਵਾਪਸ ਬਖਸ਼ੀ ਉਹ ਜਦਾਂ ਸ਼ੀਂ ਤਨਹਾਈ ਦੇ ਖਾਨੀ ਸਾਡੀ ਵਜ੍ਹਾ ਤੋਂ ਮੁਲਕ ਸਲਾਮ ਆਇਆ ਕਰਦਾ ਅੱਗੇ ਕਿਤੇ ਕੋਈ ਲੱਗਦੇ ਆਲੇ ਕੁੱਲੋ ਹਮ ਕੈਨਾਤ ਦਾ ਵਾਲੀ ਹੈ ਗੁਲ ਨਬੀਆਂ ਦਾ ਸੁਲਤਾਨ ਹੈ ਕੁਰਾਨ ਗਵਾਹੀਆਂ ਦਿੰਦਾ ਹੈ ਕੀਤੀ ਪੱਥਰਾਂ ਸਿਰਫ ਬਿਆਨ ਹੈ ਆਦਿਲ ਸਾਕੀ ਕੋ ਸਰਦਾ ਸੋਹਣਾ ਅਰਸ਼ਾਂ ਦਾ ਮਹਿਮਾਨ ਏ ਬਖਸ਼ਿਸ਼ ਕਰਵਾਈ ਸੀ ਉਮਾ ਦੀ ਮੇਰਾ ਇਹ ਕਾਮਿਲ ਇਮਾਨ ਏ ਅੱਜ ਲੱਗਦਾ ਸਾਹਿਬ ਲੋਕਾਂ ਪੁੱਛਿਆ ਮਜਨੂੰ ਤੂੰ ਤੇਰੀ ਲੈਲਾ ਰੰਗ ਦੇ ਕਾਲੇ ਮਜਨੂੰ ਇਹ ਜਵਾਬ ਦਿੱਤਾ ਅੱਥੋ ਅੱਥੋ ਅੱਖ ਨਹੀਂ ਵੇਖਣ ਵਾਲੇ ਚਿੱਟੇ ਵਰਕ ਕੁਰਾਨ ਦੇ ਜਾਂਦੀ ਸਿਆਹੀ ਰੰਗ ਦੀ ਹਰਿਆਲੀ ਤਾਂ ਦਿੰਦ ਨਾਲ ਦਿਲ ਅੜ ਪਵੇ ਉਹ ਗੋਰੀ ਹੋ ਜਾ ਕਾਲੀ ਭਾਈ ਮੱਥੇ ਲੱਗ ਸੈ ਤੈਨੂੰ ਇਲਮ ਵੈਸੀ ਉਹ ਮੇਰੀ ਜਿਵੇਂ ਜਿਵੇਂ ਨਿਭਦੀ ਰਹੀ ਏ ਤੇ ਤੈਨੂੰ ਸਾਂਸਾਂ ਨਾਲ ਦੁਆਈ ਦਿੱਤੀਆਂ ਜਿਹੜੀ ਜ਼ਿਲ੍ਹਾ ਤੂੰ ਠਾਮਣੀ ਪਈ ਏ ਉਹ ਬੰਦੇ ਕਬਰਾਂ ਸਾਲ ਤੂੰ ਬਾਹਰ ਨਹੀਂ ਬਹਿੰਦੇ
ਉਹ ਤੁਸਾਂ ਜਿੰਦਿਆਂ ਖਬਰ ਨਾ ਲਈਏ ਤੇਰੀ ਹਜੇ ਨੀ ਦਰ ਤੂੰ ਕਾਵੜੀ ਲੱਥੀਆਂ ਅੱਗੂ ਸਗਵੀ ਆ ਗਈ ਏ ਵਾਹ ਬਈ ਵਾਹ ਹਾਂਜੀ ਕੋਈ ਆਏ ਹੋਰ ਪੜਨ ਵਾਲਾ ਸਵਾਬ ਸਮਝ ਕੇ ਕੇ ਮੁਕੇਰ ਗਿਆ ਏ ਅਰਮਾਨ ਲਵਾਏ ਮਾਈਆ ਨਫ਼ਰਤ ਦੀ ਕਬਰ ਵਿੱਚ ਦਫ਼ਨ ਚ ਕੀਤੀ ਮੇਰਾ ਸਾਰੀ ਉਮਰ ਦਾ ਦਾਈਆ ਤੇ ਨਵੀਂ ਗੱਲ ਨਹੀਂ ਸੰਗਤੀ ਫੁੱਟਦੇ ਰਹਿੰਦੇ ਨੇ ਉੱਤੇ ਜੇ ਸਰ ਪਰ ਫੁੱਟਣਾ ਹਾਈਆ ਸੱਟ ਛੱਡਿਆ ਦਰਦ ਨੂੰ ਅਗਲੇ ਪਾਰੇ ਧੱਕਾ ਡਿਗਰੀ ਦੇਵਣਾ ਨਾਈਆ ਯਾਰ ਜ਼ਮਾਨਤ ਬਖਤ ਵੰਡੇ ਮਿਆ ਬਾਕੀ ਓਏ ਅੱਲਾ ਰਾਸੀ ਵੀ ਸਿਰ ਗਿਉਨੀ ਤੇ ਮੋੜ ਤੰਗਾ ਲਾ ਦੇ ਕਮਲਿਆ ਨੂੰ ਜਾਂ ਦਿਲ ਦਰਿਆ ਦਿੱਤੇ ਹੁੰਦੇ ਤੇ ਸਾਰੀ ਜ਼ਿੰਦਗੀ ਸੋਚ ਦੇ ਨੇਜ਼ੇ ਤੇ ਉਹ ਮੇਰੇ ਜਜ਼ਬੇ ਟੰਗ ਛੁੜਿਓ ਨੀ ਉਤੋਂ ਸਜਣ ਮੇਰਾ ਮਿਲਦਾ ਆਪ ਨੂੰ ਦੇ ਕੇ ਉਹ ਮੇਰੇ ਉਹ ਡਰ ਲਾ ਸਟਿਓ ਨੀ ਉਹ ਤੇਰੇ ਪਿੱਛੇ ਤੰਗੀਆਂ ਸਾਹ ਝੱਲੀਆਂ ਤੇਰੇ ਪਿੱਛੇ ਤੰਗੀਆਂ ਸਾਹ ਝੱਲੀਆਂ ਬੇਰੁਖੀਆਂ ਢੋਲ ਨਾ ਕੀਤੀਆਂ ਕਾਰ ਤੇ ਨਾ ਰੱਬ ਦਾ ਹੀ ਕੱਲਾ ਮਾਰ ਵੈਸਾਂ ਗੱਲਾਂ ਕਹੇ ਅੱਗੇ ਢੋਲ ਨਾ ਕੀਤੀਆਂ ਕਾਰ ਤੇ ਕੁਝ ਵੇਖ ਤਾਂ ਸਹੀ ਕੁਝ ਸੋਚ ਤਾਂ ਸਹੀ ਉਹ ਅੱਖਾਂ ਰੱਤੀਆਂ ਢੋਲ ਨਾ ਕੀਤੀਆਂ ਕਾਰ ਤੇਰੇ ਵੱਤਾਂ ਤੂੰ ਨਾ ਸਿਰ ਟੋਰ ਵੰਜਨੇ ਗੱਲਾਂ ਫਿੱਕੀਆਂ ਢੋਲ ਨਾ ਕੀਤੀਆਂ ਕਾਰ ਬੰਦੇ ਸੁਣਿਆ ਅੰਦਰੋਂ ਮੁੱਕ ਪੈਂਦੇ ਨਸੀ ਅੰਦਰੋਂ ਬਾਹਰੋਂ ਮੁੱਕ ਗਏ ਕਿਆ ਬਾਤ ਹੈ ਤੇ ਕੋਈ ਸੱਜਣ ਮੁਕਾ ਗਏ ਜਿੰਦੇ ਆ ਜੀ ਕੋਈ ਮੁਲਕ ਦੇ ਬਾਹਰੋਂ ਮੁੱਕ ਗਏ ਕਿਆ ਬਾਤ ਹੈ ਤੇ ਸਾਡੇ ਕਾਨ ਸ਼ਫਾ ਦੇ ਕੁੱਲ ਨੁਕਸੇ ਓਏ ਉੱਕਾ ਬਿਲਕੁਲ ਸ਼ਾਰੂ ਮੁੱਕ ਗਏ ਜਦਾ ਰੂਹ ਮੁਦੱਸਰ ਪਰਾਈ ਹੋ ਗਈ ਉਦਨ ਕਫਨ ਬਜ਼ਾਰੂ ਮੁੱਕ ਗਏ ਕੀ ਬਾਈ ਸਲੀਮ ਹੁਣ ਹੁਣ ਆ ਹੁਣ ਬੱਜੇ ਦਰਦ ਦੇ ਦਰਦ ਵਡਾ ਨੂੰ ਸਕਦਾ ਹੋਇਆ ਦਰਦ ਦੇ ਦਰਦ ਵਧਾਵਾਂ ਤੇ ਹੁਚ ਮੇਲ ਕੇ ਦਰਦ ਜ਼ਮਾਨੇ ਦੇ ਜਿਨੇ ਦਰਦ ਗਰੀਬ ਦੇ ਲਾਵਾਂ ਤੇ ਸਜਣਾ ਦੇ ਦਰਦ ਵੀ ਗਾਣੇ ਹੁੰਦੇ ਸਜਣਾ ਦੇ ਦਰਦ ਵੀ ਗਾਣੇ ਹੁੰਦੇ ਆ ਦਰਦ ਦੇ ਗੱਲ ਪਾਵਾਂ ਉੱਕਾ ਦਰਦ ਨੂੰ ਦਰਦ ਦੀ ਥੋੜ ਨਾ ਰਹੇ ਦਰਦਾਂ ਨਾਲ ਰਜਾਵਾਂ ਜੀ ਭਾਈ ਵਾਰਸ ਪਿਛਾ ਹਟੋਹਾ ਵਾਰਿਸ ਵਤਨਾ ਤੇ ਖਾਤਾ ਖਰੀ ਲਿਖਦੇ ਪਏ ਆ ਤੇਰੇ ਮੁੱਖ ਅਨਵਰ ਨੂੰ ਵੇਖਣਾ ਹਾ ਵੱਡੀ ਮੁਦਾ ਤੂੰ ਸਿੱਖਦੇ ਪਏ ਆ ਬਈ ਸਾਹ ਵਾਰ ਲੁੱਟੀ ਕੇ ਬੇਲੱਜਿਆ ਤੂੰ ਤੇਰੀ ਜ਼ਾਤ ਤੇ ਵਿਸਦੇ ਪਏ ਆ ਮੁੱਲ ਲੈ ਸਕਦਾ ਹੈ ਤਾਂ ਲਾ ਬੋਲੀ ਬਹੁ ਸਸਤੇ ਵਿਕਦੇ ਪਏ ਆ ਦਿਲ ਕਿਦੇ ਕੋਈ ਆਪ ਦੀ ਵਿੰਦਾ ਏ ਇਹ ਤਾਂ ਖੁਦ ਕੁਰਬਾਨ ਹੋ ਜਾਂਦਾ ਹੈ ਦਿਲ ਕਿਦੇ ਕੋਈ ਆਪ ਦੀ ਵਿੰਦਾ ਏ ਇਹ ਤਾਂ ਖੁਦ ਕੁਰਬਾਨ ਹੋ ਜਾਂਦਾ ਏ ਤੰਗੀ ਰੱਖਦਾ ਤਾਂਗ ਤੇ ਸੂਲੀ ਤੇ ਹਰ ਸਾਰ ਮਾਨ ਹੋ ਜਾਂਦਾ ਤੇ ਜਿਹੜਾ ਆਪ ਬਿਮਾਰ ਕਰਦਾ ਓਏ ਉਹ ਮੋੜ ਲੁਕਮਾਨ ਹੋ ਜਾਂਦਾ ਏ ਪਿੱਲੂ ਬਾਕਰ ਇਹ ਤਾਂ ਨਹੀਂ ਨਿਕਲਦਾ ਉਹ ਜਿਹੜਾ ਇਹਦਾ ਮਹਿਮਾਨ ਹੋ ਜਾਂਦਾ ਬਈ ਵਾਂਝ ਵਸਦੇ ਵੱਡੋ ਲੁਸੇ ਪਾਸੇ ਉਹ ਜਿਹਦੇ ਹੋਵੇ ਲੋਰ ਹਵਾ ਦਾ ਤੇਰੀ ਨੀਹਾਂ ਦੇ ਸ਼ੁਰੂ ਤੋਂ ਫਰਕ ਰਿਹਾ ਹੈ ਸਾਨੂੰ ਸ਼ੌਕ ਆਈ ਯਾਰ ਵਫਾ ਦਾ ਤੇ ਲੱਖਾਂ ਵਰਗੀ ਦਿਲਿਆ ਲੱਖਾਂ ਵਰਗੀ ਇੱਕ ਗੱਲ ਯਾਦ ਰੱਖੀ
ਆਜ ਦੌਰ ਹੈ ਸਿਰਫ ਹਯਾ ਦਾ, ਉਹ ਫਿੱਟੇ ਦੋ ਹੱਥਾਂ ਦਾਨਿਸ਼ ਮੀਟ ਛੁੜਿੰਦਾ ਹੈ, ਭਾਵੇਂ ਹੁੰਦਾ ਨੂਰ ਖੁਦਾ। ਮੇਰੇ ਹੱਥ ਚੋਦਣ ਵੀ ਕਸ ਆਈ, ਜਦੋਂ ਅੱਖ ਅੱਖ ਨਾਲ ਮਿਲਾਈ ਆਏ, ਹਾਏ ਨੂਰ ਸਲਾਮਾਂ ਤਖੀਆਂ ਦਾ ਜਾਂ ਕਿਸੇ ਬਸ਼ਰ ਸ਼ਰਾਬ ਪਿਵਾਈ ਆਏ। ਹੁਣ ਮਿਹਣੇ ਦਿੰਦੇ ਹੋ ਗੁਰਬਤ ਦੇ ਸ਼ਾਹ ਜ਼ੋਰ ਵੱਡੇ ਹਰ ਜਾਈ ਆਏ, ਅਸਾਂ ਤਾਜ ਕੀ ਖੱਟਿਆ ਤੁਹਾਡੇ ਚੋਂ, ਭਾਵੇਂ ਜ਼ਾਤ ਦੇ ਆਤਮ ਤਾਈ ਆਏ। ਪਰ ਤੂੰ ਕੌਣ ਹੁੰਦਾ, ਉਹ ਕਿਹੜੇ ਮੁਲਕ ਦਾ ਵਾਸੀ, ਤੂੰ ਕੌਣ ਹੁੰਦਾ, ਕਿਹੜੇ ਮੁਲਕ ਦਾ ਵਾਸੀ, ਬਈ ਤੂੰ ਕੌਣ ਹੁੰਦਾ, ਉਹ ਕਿਹੜੇ ਮੁਲਕ ਦਾ ਵਾਸੀ, ਤੇ ਪੱਖੀ ਲਾਈਏ ਯਾਨ ਕੁਵੇਲੇ, ਤੇ ਇਸ ਜੂ ਵਿੱਚ ਰਹਿੰਦੇ ਨੀ ਉਹ ਦੋਵੇਂ ਵਿਸਿਆਰ ਨਾਂਗ ਮਰੇਲੇ, ਤੇ ਇੱਥੇ ਅੱਗੇ ਕਈ ਜੋਕਾਂ ਲਦਾ ਗਏ ਨੀ, ਉਹ ਛੱਡ ਦਿੱਤੇ ਨੀ ਫਾਦਿਆਂ ਬੇਲੇ, ਹੁਣ ਬਸ ਕਰ ਰਿਆਦ ਸੰਗਤ ਵਿੱਚੂ ਉਹ ਖਾ ਵੈਸਨੀ ਕਈ ਵੇਲੇ। ਬਈ ਅਸਾਂ ਸ਼ੌਕ ਦੇ ਪਿੰਜਰੇ ਬਣ ਸੱਟੇ, ਅਗਾਂ ਤਿੱਤਰ ਬਟੇਰੇ ਰੱਖਣੇ ਹੀ ਨਹੀਂ, ਅਸਾਂ ਸ਼ੌਕ ਦੇ ਪਿੰਜਰੇ ਬਣ ਸੱਟੇ, ਅਗਾਂ ਤਿੱਤਰ ਬਟੇਰੇ ਰੱਖਣੇ ਹੀ ਨਹੀਂ, ਬਸ ਸਾਨੂੰ ਬੋਲੀਆਂ ਸੰਗਤਾਂ ਚੰਗੀਆਂ ਹੈ, ਨਸਾਂ ਲੋਕ ਉਚੇਰੇ ਰੱਖਣੇ, ਬਸ ਸਾਨੂੰ ਆਪਣੇ ਪਿੰਡ ਦੀਆਂ ਗਲੀਆਂ ਚੰਗੀਆਂ, ਅਸਾਂ ਸ਼ਹਿਰ ਦੇ ਡੇਰੇ ਰੱਖਣੇ ਹੀ ਨਹੀਂ, ਉਹ ਲੁਕੇ ਕੋਠੇ ਸ਼ਾਕਿਰ ਚੰਗੇ ਐਨ ਬੇਈਮਾਨ ਬਣੇਰੇ ਰੱਖਣੇ ਨਹੀਂ। ਬਈ ਅਸਾਂ ਸੰਗਤ ਨੂੰ ਸਮਝ ਕੇ ਕੁੱਲ ਸਰਮਾਇਆ ਅੱਜ ਤਾਈਂ ਜੋੜਿਆ ਕੁਛ ਨਹੀਂ, ਤੇ ਗੱਸਾਂ ਆਪਣੇ ਆਪ ਨੂੰ ਲੈਂਦੇ ਰਹੇ ਸਜਣਾ ਦਾ ਬੋੜਿਆ ਕੁਝ ਨਹੀਂ, ਤੇ ਜੇ ਇੱਥੋਂ ਦਰਦ ਖਲੂਸ ਪਿਆਰ ਸਿਵਾ ਓਏ ਅੱਲਾ ਰਾਸੀਆਂ ਲੋੜਿਆ ਕੁਝ ਨਹੀਂ।